ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਦਾ ਹੈਲੋ BC ਦੇ ਸੈਗਮੈਂਟ ਵਿੱਚ ਸਵਾਗਤ ਹੈ ਜਿੱਥੇ ਅਸੀਂ ਨਜ਼ਰ ਮਾਰਾਂਗੇ BC ਵਿਚਲੀਆਂ ਹਫ਼ਤਾਵਾਰ ਸਰਗਰਮੀਆਂ ਤੇ। ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਖਬਰਾਂ ਵੱਲ ਰੁਕ ਕਰਨ ਤੋਂ ਪਹਿਲਾਂ ਇੱਕ ਨਜ਼ਰ ਖਾਸ ਹੈਡਲਾਈਨਸ ਤੇ। ਐਡਵਾਂਸ ਵੋਟਿੰਗ ਹੋ ਚੁੱਕੀ ਹੈ ਸ਼ੁਰੂ। ਕੱਲ ਤੱਕ ਦਾ ਹੈ ਸਮਾਂ। 14 ਅਕਤੂਬਰ ਤੱਕ ਸਵੇਰੇ 9 ਵਜੇ ਤੋਂ ਰਾਤ 9 ਵਜੇ ਤੱਕ ਪਾ ਸਕਦੇ ਹੋ ਆਪਣੀ ਵੋਟ। ਲਿਬਰਲ ਨੇਤਾ ਜਸਟਿਨ ਟਰੂਡੋ ਨੇ SFU ਸਰੀ ਦਾ ਕੀਤਾ ਦੌਰਾ। BC ਗ੍ਰੀਨ ਲੀਡਰ ਐਂਡਰਿਊ ਵੇਬਰ 2021 ਦੀਆਂ ਸੂਬਾਈ ਚੋਣਾਂ ਵਿੱਚ ਦੁਬਾਰਾ ਨਹੀਂ ਲੈਣਗੇ ਹਿੱਸਾ। ਵੈਨਕੂਵਰ ਪੁਲਿਸ ਡਿਪਾਰਟਮੈਂਟ VPD ਨੇ 2020 ਪੁਲਿਸ ਡੌਗ ਕੈਲੰਡਰ ਨੂੰ ਕੈਂਸਰ ਲਈ ਦਾਨ ਕਰਨ ਵਾਲਿਆਂ ਦੇ ਸਮਰਥਨ ਲਈ ਕੀਤਾ ਜਾਰੀ। 1985 ਮਗਰੋਂ ਪਹਿਲੀ ਵਾਰ ਸਰਬਸੰਮਤੀ ਨਾਲ ਹੋਈ ਰੌਸ ਸਟਰੀਟ ਗੁਰੂ ਘਰ ਦੇ ਪ੍ਰਧਾਨ ਦੀ ਚੋਣ ਮਲਕੀਤ ਸਿੰਘ ਧਾਮੀ ਮੁੜ ਚੁਣੇ ਗਏ ਪ੍ਰਧਾਨ ਮੋਹਨ ਸਿੰਘ ਸੀਨੀਅਰ ਮੀਤ ਪ੍ਰਧਾਨ ਹੋਣਗੇ। ਤੇ ਹੁਣ ਰੁਕ ਕਰਦੇ ਹਾਂ ਮੁੱਖ ਖਬਰਾਂ ਵੱਲ। ਕੈਨੇਡਾ ਵਿੱਚ ਐਡਵਾਂਸ ਵੋਟਿੰਗ ਸ਼ੁਰੂ ਹੋ ਗਈ ਹੈ ਤੇ ਇਲੈਕਸ਼ਨ ਕਮਿਸ਼ਨਰ ਨੇ ਮੁਲਕ ਦੇ ਲੋਕਾਂ ਨੂੰ ਹੁਮ-ਹੁਮਾ ਕੇ ਵੋਟਾਂ ਪਾਉਣ ਦਾ ਸੱਦਾ ਦਿੱਤਾ ਤੇ ਨਾਲ ਹੀ ਜਿਹੜੇ ਵੋਟਰ 21 ਅਕਤੂਬਰ ਨੂੰ ਵੋਟ ਪਾਉਣ ਨਹੀਂ ਜਾ ਸਕਦੇ ਉਹ ਸ਼ੁੱਕਰਵਾਰ ਤੋਂ ਸੋਮਵਾਰ ਤੱਕ ਕਿਸੇ ਵੀ ਦਿਨ ਤੈਅਸ਼ੁਦਾ ਪੋਲਿੰਗ ਸਟੇਸ਼ਨਾਂ ਤੇ ਸਵੇਰੇ 9 ਵਜੇ ਤੋਂ ਰਾਤ 9 ਵਜੇ ਤੱਕ ਆਪਣੀ ਵੋਟ ਪਾ ਸਕਦੇ ਸਨ ਤੇ ਹੁਣ ਇੱਕ ਦਿਨ ਹੋਰ ਰਹਿ ਗਿਆ। ਸੋਮਵਾਰ ਤੱਕ ਸਾਰੇ ਐਡਵਾਂਸ ਵੋਟਿੰਗ ਵਿੱਚ ਹਿੱਸਾ ਲੈ ਸਕਦੇ ਨੇ। ਐਡਵਾਂਸ ਵੋਟਿੰਗ ਕਰਨ ਦੇ ਇੱਛੁਕ ਲੋਕ ਇਲੈਕਸ਼ਨ ਕੈਨੇਡਾ ਦੀ ਵੈਬਸਾਈਟ ਤੇ ਜਾ ਕੇ ਆਪਣੇ ਇਲਾਕੇ ਦੇ ਪੋਲਿੰਗ ਸਟੇਸ਼ਨ ਬਾਰੇ ਜਾਣ ਸਕਦੇ ਨੇ ਜਾਂ ਇਸ ਲਈ 1-800-463-6868 ਤੇ ਕਾਲ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ 28 ਮਿਲੀਅਨ ਕੈਨੇਡੀਅਨਸ ਨੂੰ ਭੇਜੇ ਗਏ ਵੋਟਰ ਸ਼ਨਾਖਤੀ ਕਾਰਡਾਂ ਉੱਪਰ ਵੀ ਐਡਵਾਂਸ ਪੋਲਿੰਗ ਸਟੇਸ਼ਨਾਂ ਦਾ ਜ਼ਿਕਰ ਕੀਤਾ ਗਿਆ। ਵੋਟਰ ਆਪਣੇ ਨਾਲ ਸ਼ਨਾਖਤ ਦਾ ਸਬੂਤ ਲਿਜਾਣਾ ਨਾ ਭੁੱਲਣ ਜਿਸ ਉੱਪਰ ਘਰ ਦਾ ਪਤਾ ਲਾਜ਼ਮੀ ਲਿਖਿਆ ਹੋਵੇ। ਕੈਨੇਡਾ ਦੇ ਮੁੱਖ ਚੋਣ ਅਫਸਰ ਸਟੀਫਨ ਨੇ ਬਿਆਨ ਜਾਰੀ ਕਰਦਿਆਂ ਆਖਿਆ ਕਿ ਪਿਛਲੀਆਂ ਆਮ ਚੋਣਾਂ ਵੱਡੀ ਗਿਣਤੀ ਵਿੱਚ ਵੋਟਰਾਂ ਨੇ ਐਡਵਾਂਸ ਪੋਲਿੰਗ ਦੌਰਾਨ ਵੋਟਾਂ ਪਾਈਆਂ ਸਨ ਤੇ ਵੋਟਰਾਂ ਦੀ ਸਹੂਲਤ ਲਈ ਵਧੇਰੇ ਪੋਲਿੰਗ ਸਟੇਸ਼ਨ ਇਸ ਵਾਰ ਕਾਇਮ ਕਰ ਦਿੱਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਐਡਵਾਂਸ ਪੋਲਿੰਗ ਕਰਨ ਦੇ ਇੱਛੁਕ ਵੋਟਰ 15 ਅਕਤੂਬਰ ਨੂੰ ਵੀ ਇਲੈਕਸ਼ਨ ਕੈਨੇਡਾ ਦੇ ਕਿਸੇ ਵੀ ਦਫ਼ਤਰ ਵਿੱਚ ਸ਼ਾਮ 6 ਵਜੇ ਤੱਕ ਵੋਟਾਂ ਪਾ ਸਕਦੇ ਨੇ। ਸਰੀ ਨਿਊਟਰ ਵੈਨਕੂਵਰ BC ਕੈਨੇਡਾ ਵਿੱਚ ਹਰ ਜਗ੍ਹਾ ਦੇ ਉੱਤੇ ਐਡਵਾਂਸ ਪੋਲਿੰਗ ਸ਼ੁਰੂ ਹੋ ਚੁੱਕੀ ਹੈ ਤੇ ਇੱਕ ਦਿਨ ਬਾਕੀ ਰਹਿ ਗਿਆ। ਕੈਨੇਡਾ ਵਿੱਚ ਐਡਵਾਂਸ ਵੋਟਿੰਗ ਸ਼ੁਰੂ ਹੋ ਗਈ ਹੈ ਪਰ ਫਿਰ ਵੀ ਨੇਤਾ ਆਪਣੀ ਪਾਰਟੀ ਦੀਆਂ ਯੋਜਨਾਵਾਂ ਬਾਰੇ ਵੇਰਵੇ ਸਾਂਝੇ ਕਰ ਰਹੇ ਨੇ। ਲਿਬਰਲ ਨੇਤਾ ਜਸਟਿਨ ਟਰੂਡੋ ਸਰੀ ਵਿੱਚ ਸਨ। SFU ਸਰੀ ਵਿਖੇ ਵਿਦਿਆਰਥੀਆਂ ਲਈ ਸਿੱਖਿਆ ਨੂੰ ਵਧੇਰੇ ਕਿਫਾਇਤੀ ਬਣਾਉਣ ਦੀ ਯੋਜਨਾ ਬਾਰੇ ਵੇਰਵੇ ਸਾਂਝੇ ਕੀਤੇ। ਲਿਬਰਲ ਸਰੀ ਸੈਂਟਰ ਦੇ ਉਮੀਦਵਾਰ ਰਣਦੀਪ ਸਰਾਏ ਨੇ ਵੀ ਇਸ ਪ੍ਰੋਗਰਾਮ ਵਿੱਚ ਹਿੱਸਾ ਲਿਆ। ਨਾਲ ਹੀ ਲਿਬਰਲ ਸਰੀ ਨਿਊਟਨ ਦੇ ਉਮੀਦਵਾਰ ਸੁਖ ਧਾਲੀਵਾਲ ਵੀ ਸ਼ਾਮਿਲ ਹੋਏ। ਇਸ ਤੋਂ ਬਾਅਦ ਲਿਬਰਲ ਉਮੀਦਵਾਰਾਂ ਨਾਲ ਗੱਲਬਾਤ ਕੀਤੀ ਗਈ ਅਤੇ SFU ਦੇ ਕੁਝ ਵਿਦਿਆਰਥੀਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ। ਲਿਬਰਲ ਉਮੀਦਵਾਰਾਂ ਤੋਂ ਇਸ ਵਾਰ ਡਰਟੀ ਪੋਲਿਟਿਕਸ ਬਾਰੇ ਵੀ ਪੁੱਛਿਆ ਗਿਆ ਕਿ ਕਿਵੇਂ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਇੱਕ ਦੂਜੇ ਉੱਤੇ ਇਲਜ਼ਾਮ ਲਗਾ ਰਹੇ ਹਨ ਅਤੇ ਸਾਈਨ ਬੋਰਡ ਨਾਲ ਵੀ ਛੇੜਛਾੜ ਕੀਤੀ ਜਾ ਰਹੀ ਹੈ ਤੇ ਨਾਲ-ਨਾਲ ਵਿਦਿਆਰਥੀਆਂ ਤੋਂ ਵੀ ਲਿਬਰਲ ਨੇਤਾ ਜਸਟਿਨ ਟਰੂਡੋ ਬਾਰੇ ਗੱਲਬਾਤ ਕੀਤੀ ਗਈ, ਵਾਅਦਿਆਂ ਬਾਰੇ ਗੱਲਬਾਤ ਕੀਤੀ ਗਈ ਤੇ ਇਹਨਾਂ ਸਾਰੀਆਂ ਯੋਜਨਾਵਾਂ ਦਾ ਭਵਿੱਖ ਵਿੱਚ ਆਉਣ ਵਾਲੇ ਅਸਰ ਬਾਰੇ ਵੀ ਪੁੱਛਿਆ ਗਿਆ। ਆਓ ਦੇਖਦੇ ਹਾਂ ਇਹਨਾਂ ਸਾਰਿਆਂ ਦਾ ਪ੍ਰਤੀਕਰਮ। ਹਾਂਜੀ ਰਣਦੀਪ, ਅੱਜ ਪ੍ਰਾਈਮ ਮਿਨਿਸਟਰ ਆਪਣੇ ਰਾਈਡਿੰਗ ਆਈ ਥਿੰਕ ਇਜ਼ ਯੋਰ ਰਾਈਡਿੰਗ ਇੱਥੇ ਫੇਰ ਆਏ ਹੈ ਤੇ ਤੁਸੀਂ ਕੀ ਸੋਚ ਰਹੇ ਹੋ ਉਹਨਾਂ ਦੇ ਜਿਹੜੇ ਅੱਜ ਅਨਾਊਂਸਮੈਂਟਸ ਕੀਤੀਆਂ ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਦੇਖੋ ਬਹੁਤ ਵਧੀਆ ਅਨਾਊਂਸਮੈਂਟਸ ਆ। ਉਹਨੀ ਬੱਚਿਆਂ ਵਾਸਤੇ ਸਟੂਡੈਂਟਸ ਵਾਸਤੇ ਜੋ ਮਦਦ ਕਰਨ ਵਾਸਤੇ ਸਾਡੇ ਪ੍ਰੋਗਰਾਮ ਬਣੇ ਆ, ਜੋ ਕੀਤੇ ਆ ਤੇ ਜੋ ਕਰ ਰਹੇ ਹਾਂ ਅਸੀਂ ਗਾਂ ਉਹਦਾ ਵੇਰਵਾ ਦਿੱਤਾ। ਨਾਲ ਦੇ ਨਾਲ ਕੰਪੈਰੀਸਨ ਆ ਕਿ ਸਾਡਾ ਜਿਹੜਾ ਕੰਸਰਵੇਟਿਵ ਪਹਿਲਾਂ ਸਰਕਾਰ ਸੀ ਉਹਨੇ ਕਿੰਨਾ ਸਟੂਡੈਂਟਾਂ ਲਈ ਕੀਤਾ। ਸੋ ਫੋਰ ਐਗਜ਼ਾਮਪਲ ਸਟੂਡੈਂਟ ਗ੍ਰਾਂਟਸ ਜਿਹੜੀਆਂ ਪਹਿਲਾਂ $2000 ਹੀ ਗ੍ਰਾਂਟਸ ਦਿੰਦੇ ਜਾਂਦੇ ਹੁੰਦੇ ਸੀਗੇ ਅੰਡਰ ਕੰਸਰਵੇਟਿਵਸ, ਅਸੀਂ ਹੁਣ 4200 ਤੱਕ ਸਟੂਡੈਂਟ ਗ੍ਰਾਂਟ ਇਹ ਫ੍ਰੀ ਮਨੀ ਹੈ ਜਿਹੜੀ ਬੱਚਾ ਜਦੋਂ ਪੜ੍ਹਦਾ। ਉਸ ਤੋਂ ਇਲਾਵਾ ਅਸੀਂ ਸਟੂਡੈਂਟ ਲੋਨਸ ਨੂੰ ਵਧਾਇਆ ਤੇ ਇੰਟਰਸਟ ਘਟਾਇਆ। ਹੁਣ ਅਸੀਂ ਇਹ ਵੀ ਕਰ ਦਿੱਤਾ ਕਿ 35 ਸਾਲ ਤੋਂ ਜਿਹੜਾ ਜਿੰਨਾ ਚਿਰ $35,000 ਨਹੀਂ ਬਣਾਉਣੇ ਉਹਨਾਂ ਤੱਕ ਤੁਸੀਂ ਵਿਆਜ ਨਹੀਂ ਦੇਣਾ ਤਾਂ ਪੇਮੈਂਟ ਨਹੀਂ ਦੇਣੀ। ਇਸੇ ਤਰ੍ਹਾਂ ਜੇ ਆਪਾਂ ਤੁਹਾਨੂੰ ਪਤਾ ਜਦੋਂ ਪੜ੍ਹਨ ਤੋਂ ਬਾਅਦ ਫੈਮਿਲੀ ਸਟਾਰਟ ਕਰਦੇ, ਵਿਆਹ ਹੁੰਦਾ ਤੇ ਬੱਚਾ ਹੋ ਜਾਂਦਾ, ਜੇ ਤੁਹਾਡਾ ਬਰਡਨ ਸਟੂਡੈਂਟ ਲੋਨ ਦਾ ਵੀ ਉੱਧਰ ਬੱਚੇ ਦਾ ਵੀ ਹੈ ਤੁਹਾਡਾ ਖਰਚ ਉਹ ਫੇਰ ਨਹੀਂ ਹੈਗਾ। ਸੋ ਉਹਨਾਂ ਚਿਰ ਉਹ ਸਸਪੈਂਡ ਕੀਤੀ ਜਾਣਗੀਆਂ
ਤੁਹਾਡੀ ਜਿਹੜੀ ਇੰਟਰਸਟ ਪੇਮੈਂਟਸ ਆ ਐਂਡ ਪੇਮੈਂਟਸ ਸੋ ਜਿੰਨਾ ਚਿਰ ਬੱਚਾ 5 ਸਾਲ ਦਾ ਨਹੀਂ ਘੱਟੋ ਘੱਟ ਹੁੰਦਾ ਉਹ ਮੈਟਰਨਿਟੀ ਬੈਨੀਫਿਟ ਵੀ ਮੈਟਰਨਿਟੀ ਲੀਵ ਦੇ ਵੇਲੇ ਵੀ ਤੁਹਾਡੇ ਕੋਲ ਉਹ ਟਾਈਮ ਆਫ ਹੋਊਗਾ ਸੋ ਇਹ ਟਾਈਪ ਆਫ ਸਹਾਇਤਾ ਕੀਤੀ ਜਾ ਰਹੀ ਆਲਰੇਡੀ ਅਸੀਂ 2.2 ਬਿਲੀਅਨ ਤੋਂ ਵੱਧ ਯੂਨੀਵਰਸਿਟੀਆਂ ਦੇ ਖਰਚ ਆ 1.5 ਬਿਲੀਅਨ ਤੋਂ ਵੱਧ ਅਸੀਂ ਰਿਸਰਚ ਚੇਅਰਾਂ ਤੇ ਕੀਤਾ ਤੇ ਜੇ ਆਪਾਂ ਕੰਜ਼ਰਵੇਟਿਵ ਦੇ ਕੰਪੇਅਰ ਕਰੀਏ ਉਹ ਨਹੀਂ ਅਨਾਉਂਸ ਉਹਨੀ ਰਾਤੀ ਜਦੋਂ ਸਾਰੀਆਂ ਡਿਬੇਟਾਂ ਮੁੱਕ ਗਈਆਂ ਇੰਗਲਿਸ਼ ਦੀਆਂ ਵੀ ਫ੍ਰੈਂਚ ਦੀਆਂ ਵੀ ਤਾਂ ਹੁਣ ਲੌਂਗ ਵੀਕਐਂਡ ਆ ਗਈ ਹੁਣ ਉਹਨੇ ਆਪਣਾ ਪੋਰਟਫੋਲੀਓ ਆਪਣਾ ਅਨਾਉਂਸ ਕੀਤਾ ਤੇ ਉਹਦੇ ਵਿੱਚ ਉਹਨੇ $53 ਬਿਲੀਅਨ ਇਨ ਕੱਟਬੈਕਸ ਕਰਨੇ ਉਹ ਕੱਟਬੈਕ ਸਾਨੂੰ ਸਾਰਿਆਂ ਨੂੰ ਪਤਾ ਕਿੱਥੇ ਹੋਣੇ ਆ ਉਹਨੇ ਸੀਨੀਅਰਾਂ ਤੇ ਕੱਟਬੈਕ ਕਰਨੇ ਉਹਨੇ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਕੱਟਬੈਕ ਕਰਨੇ ਆ ਉਹਨੇ ਸਰਵਿਸਾਂ ਤੇ ਕੱਟਬੈਕ ਕਰਨੇ ਉਹਨੇ ਆਲਰੇਡੀ ਕਿਹਾ ਕਿ 34 ਬਿਲੀਅਨ ਜਿਹੜਾ ਇਨਫਰਾਸਟ੍ਰਕਚਰ ਦਾ ਕਰਨਾ ਉਹਨੇ ਉਹਦੇ ਉੱਤੇ ਕੱਟਬੈਕ ਕਰਨੇ ਆ ਸੋ ਜਿਹੜਾ ਸਾਡੇ ਕੋਲ ਆਲਰੇਡੀ ਡੈਫਿਸਿਟ ਆ ਇਨਫਰਾਸਟ੍ਰਕਚਰ ਦਾ ਉਹ ਘਟ ਜਾਣਾ ਸਾਡੇ ਕੋਲ ਪੁਰਾਣੀਆਂ ਚੀਜ਼ਾਂ ਰਹਿ ਜਾਣੀਆਂ ਕੋਈ ਇਨਵੈਸਟਮੈਂਟ ਨਹੀਂ ਹੋਣੀ ਦੁਬਾਰਾ ਆਸਟੈਰਿਟੀ ਦਾ ਜਿਹੜਾ ਗਰੀਬੀ ਦਾ ਟਾਈਮ ਆ ਜਾਣਾ ਇਸ ਵੇਲੇ ਬਹੁਤ ਗੁੱਡ ਨਿਊਜ਼ ਆ ਅੱਜ ਦੇ ਪੇਪਰ ਦੇ ਵਿੱਚ ਅੱਜ ਨਿਊਜ਼ ਸਪਟੈਂਬਰ ਦੇ ਅਨਐਮਪਲੋਇਮੈਂਟ ਰੇਟ ਆਇਆ ਈਵਨ ਹੋਰ ਲੋਅਰ ਹੋ ਗਿਆ ਕੈਨੇਡਾ ਦਾ ਜਿਹੜਾ 5.2% ਤੱਕ ਹੋ ਗਿਆ ਔਰ 55,000 ਜੌਬਸ ਜਿਸ ਮੰਥ ਆਫ ਸਪਟੈਂਬਰ ਦੇ ਵਿੱਚ ਗਰੋਥ ਹੋਈ ਇਹ ਤੋਂ ਵੱਧ ਤੁਸੀਂ ਕੀ ਆਪਾਂ ਆਸ ਕਰ ਸਕਦੇ ਕਿ ਕੰਟਰੀ ਦੇ ਵਿੱਚ ਇਕੋਨਮੀ ਇੰਨੀ ਵਧੀਆ ਚੱਲਦੀ ਅਨਐਮਪਲੋਇਮੈਂਟ ਰੇਟ ਇੰਨਾ ਲੋ ਆ ਜਿਵੇਂ ਪ੍ਰਾਈਮ ਮਿਨਿਸਟਰ ਸਾਹਿਬ ਨੇ ਦੱਸਿਆ ਸਿਰਫ 2 ਕੰਟਰੀਆਂ ਜਿਨ੍ਹਾਂ ਦੀ ਕ੍ਰੈਡਿਟ ਰੇਟਿੰਗ AAA ਆ ਉਹ ਹੈਗਾ G7 ਦੇ ਵਿੱਚ ਉਹ ਹੈਗਾ ਕੈਨੇਡਾ ਐਂਡ ਜਰਮਨੀ ਬਾਕੀ ਸਾਰੀਆਂ ਕੰਟਰੀਆਂ G7 ਦੀਆਂ ਉਹਨਾਂ ਦੀ ਲੋਅਰ ਰੇਟਿੰਗਸ ਆ ਅਸੀਂ ਟੌਪ ਰੇਟਿੰਗ ਦੇ ਵਿੱਚ ਹੀ ਵੱਧ ਇਮੀਗ੍ਰੇਸ਼ਨ ਲੈ ਕੇ ਵੀ ਸਟੂਡੈਂਟਾਂ ਨੂੰ ਪੜ੍ਹਾ ਕੇ ਸਾਡੀ ਖੁਸ਼ਹਾਲੀ ਵਧਿਆ Here today, what do you think of his visit? Very good. I wish he had more time into visiting his fellow Canadian citizens. He's a very nice man. I don't think what he did in the past should represent what he's doing in the present. He's 100% going to excel in the future. Let's go, JT! JT! ਅੱਜ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ SFU ਕੈਂਪਸ ਸਰੀ ਦੇ ਵਿੱਚ ਆਏ ਜਿੱਥੇ ਉਹਨਾਂ ਨੇ ਕਾਫੀ ਅਨਾਉਂਸਮੈਂਟਸ ਕੀਤੀਆਂ ਪੋਸਟ ਸੈਕੰਡਰੀ ਐਜੂਕੇਸ਼ਨ ਦੇ ਲਈ ਉਹਨਾਂ ਨੇ ਕਿਹਾ ਕਿ ਜਿੰਨਾ ਤੇਰੇ ਸਟੂਡੈਂਟਸ 35,000 ਤੱਕ ਇਨਕਮ ਨਹੀਂ ਬਣਾਉਂਦੇ ਉਹਨਾਂ ਤੱਕ ਉਹਨਾਂ ਨੂੰ ਕੋਈ ਰੀਪੇਮੈਂਟ ਨਹੀਂ ਕਰਨੀ ਪਊਗੀ ਤੇ ਕੋਈ ਇੰਟਰਸਟ ਨਹੀਂ ਪੇ ਕਰਨਾ ਪਊਗਾ ਪੋਸਟ ਸੈਕੰਡਰੀ ਐਜੂਕੇਸ਼ਨ ਫਿਨਿਸ਼ ਕਰਨ ਤੋਂ ਬਾਅਦ 2 ਸਾਲ ਤੱਕ ਉਹਨਾਂ ਨੂੰ ਕੋਈ ਪੇਮੈਂਟ ਜਾਂ ਇੰਟਰਸਟ ਨਹੀਂ ਪੇ ਕਰਨਾ ਕਾਫੀ ਸਟੂਡੈਂਟਸ ਇੱਥੇ ਇਕੱਠੇ ਹੋਏ ਸੀ ਮੈਂਬਰ ਆਫ ਪਾਰਲੀਮੈਂਟ ਜਿਹੜੇ ਲੋਕਲ ਹੈ ਇਸ ਦੇ ਵਿੱਚ ਸ਼ਾਮਲ ਸੀ ਸੋ ਇਸ ਅਨਾਉਂਸਮੈਂਟ ਦੇ ਵਿੱਚ ਅੱਜ ਸਾਡੀ ਕਵਰੇਜ ਸਾਂਝਾ TV FYI ਮੀਡੀਆ ਦੀ ਤਰਫੋਂ SFU ਕੈਂਪਸ ਸਰੀ CJ ਸਿੱਧੂ ਰਿਪੋਰਟਿੰਗ ਫॉर ਸਾਂਝਾ TV FYI ਮੀਡੀਆ ਤੇ ਕੰਜ਼ਰਵੇਟਿਵ ਲੀਡਰ ਐਂਡਰਿਊ ਸ਼ੀਅਰ ਨੇ ਆਪਣੀ ਪਾਰਟੀ ਦੇ ਪਲੇਟਫਾਰਮ ਬਾਰੇ ਖੁਲਾਸਾ ਕੀਤਾ ਤੇ ਸ਼ੀਅਰ ਨੇ ਬਜਟ ਨੂੰ ਸੰਤੁਲਨ ਕਰਨ ਦੀ ਯੋਜਨਾ ਬਾਰੇ ਐਲਾਨ ਕੀਤਾ ਇਹ ਐਲਾਨ ਕੰਜ਼ਰਵੇਟਿਵ ਲੀਡਰ ਐਂਡਰਿਊ ਸ਼ੀਅਰ ਨੇ BC ਵਿੱਚ ਕੀਤਾ ਟਵਾਸਨ ਵਿੱਚ ਕੀਤਾ ਕੰਜ਼ਰਵੇਟਿਵ ਲੀਡਰ ਐਂਡਰਿਊ ਸ਼ੀਅਰ ਨੇ ਟੈਕਸਾਂ ਦੀ ਵਸੂਲੀ ਨੂੰ ਵਧੇਰੇ ਪ੍ਰਭਾਵਸ਼ਾਲੀ ਬਣਾ ਕੇ ਲੰਮੇ ਸਮੇਂ ਤੋਂ ਵੱਧ ਬਜਟ ਢਾਂਚਿਆਂ ਦੇ ਖਰਚਿਆਂ ਨੂੰ ਫੈਲਾ ਕੇ 5 ਸਾਲਾਂ ਦੇ ਅੰਦਰ ਅੰਦਰ ਬਜਟ ਨੂੰ ਸੰਤੁਲਨ ਕਰਨ ਦੀਆਂ ਯੋਜਨਾਵਾਂ ਦਾ ਖੁਲਾਸਾ ਕੀਤਾ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੀ ਸਰਕਾਰ ਆਉਂਦੀ ਹੈ ਤਾਂ ਸਿਰਫ 5 ਸਾਲ ਦੇ ਵਿੱਚ ਕੈਨੇਡਾ ਦੇ ਵਿੱਤੀ ਘਾਟੇ ਦੇ ਸੰਕਟ ਨੂੰ ਖਤਮ ਕਰ ਦਿੱਤਾ ਜਾਵੇਗਾ ਕੰਜ਼ਰਵੇਟਿਵ ਨੇ ਨਵੇਂ ਖਰਚਿਆਂ ਅਤੇ ਟੈਕਸਾਂ ਵਿੱਚ ਕਟੌਤੀ ਵਿੱਚ 5 ਸਾਲਾਂ ਵਿੱਚ ਲਗਭਗ $50 ਬਿਲੀਅਨ ਦੇ ਵਿਸਥਾਰ ਦਾ ਅਨੁਮਾਨ ਦੱਸਿਆ I believe Canada's potential is as vast as the distance between our shores, and I believe our best days yet are still ahead. But we have to change course now. 4 years ago, Justin Trudeau came to office on a promise of sunny ways and positive politics. He spoke of his hopeful vision for the future. But it didn't take long for his professed optimism to give way to outright cynicism, for his commitment to unity to dissolve into divisiveness. The last 4 years have clearly demonstrated that Justin Trudeau is not as advertised. He said he would be accountable and ethical. Instead, he has used the power of his office to reward his supporters and punish his critics. He said he would help the middle class. Instead, he raised taxes on 80% of middle-class Canadians and imposed a carbon tax that's making everyday life more expensive. He said he would balance the budget. Instead, he's running massive deficits that threaten higher taxes and important social programs like healthcare. Under Justin Trudeau, Canadians are working harder and harder, but they're just not getting ahead. And I hear it everywhere I go. Everything is getting more and more expensive. There's less and less money left at the end of the month. Your goals are getting further out of reach, and you're falling further and further behind. But I'm here today to say that better days are coming. And that on October 21st, you'll have the chance to end Justin Trudeau's cover-ups, deficits, and tax hikes, and elect a conservative government that will finally help you get ahead.
Throughout the campaign, I have announced several new ways my government will lower taxes and put more money in the pockets of Canadians. And today I want to highlight what that will mean for 3 different families many Canadians will be able to relate to. Consider the example of a retired couple living right here in Tawasin. Under our Conservative plan, they will get $2,580 back in their pocket every year to help them get ahead. तो उधर BC ग्रीन लीडर एंड्रयू वीवर ਦਾ ਕਹਿਣਾ ਹੈ ਕਿ ਉਹ 2021 ਦੀਆਂ ਸੂਬਾਈ ਚੋਣਾਂ ਵਿੱਚ ਦੁਬਾਰਾ ਚੋਣ ਨਹੀਂ ਲੜਨਗੇ। ਉਹ ਚਾਹੁੰਦੇ ਨੇ ਕਿ ਪਾਰਟੀ ਚੋਣਾਂ ਤੋਂ ਪਹਿਲਾਂ ਇੱਕ ਨਵਾਂ ਨੇਤਾ ਚੁਣੇ। ਵੀਵਰ ਦੀ ਵਿਧਾਨ ਸਭਾ ਵਿੱਚ 3 ਸੀਟਾਂ ਰੱਖਣ ਵਾਲੇ 2017 ਦੀਆਂ ਚੋਣਾਂ ਤੋਂ ਬਾਅਦ ਘੱਟ ਗਿਣਤੀ ਸੰਸਦ ਵਿੱਚ ਨਿਊ ਡੈਮੋਕ੍ਰੇਟ ਸਰਕਾਰ ਨਾਲ ਮਿਲ ਕੇ ਕੰਮ ਕਰ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਇਹ ਫੈਸਲਾ ਲੈਣਾ ਸੌਖਾ ਨਹੀਂ ਸੀ, ਪਰ ਉਹ ਨਵੀਂ ਪੀੜ੍ਹੀ ਦੇ ਨੌਜਵਾਨਾਂ ਨੂੰ ਮੌਕਾ ਦੇਣਾ ਚਾਹੁੰਦੇ ਨੇ ਕਿ ਉਹ ਅੱਗੇ ਆਉਣ ਅਤੇ ਇਹ ਮੌਕੇ ਨੂੰ ਸੰਭਾਲਣ। I've taken significant time this summer to reflect with my family on the reasons why I sought elected office, as well as why I sought leadership of the BC Greens in the first place. It is with all of this in mind that I announce that I will not be seeking another term as MLA for Oak Bay Gordon Head, and have asked the Chair of the Provincial Council to start the process of electing a new leader for the BC Greens in preparation for the 2021 provincial election. This is not an easy decision for me. There's a long way to go. At the same time, I feel a deep responsibility and pride for the role the BC Greens have played in getting the province back on track to meet its climate commitments and to reframe climate change as an economic opportunity instead of purely an environmental issue. Millions of people, including many thousands on the lawn of the legislature and 100,000 in Vancouver 2 Fridays ago, are demanding politicians start acting to reduce greenhouse gas emissions. This incredible movement is being led by youth, the ones who must live the consequences of the decisions that we make, and their momentum is growing. This is also one of the main, if not the main reason why I believe it is time for the BC Greens to elect a new leader. It's time to let another generation take the lead. In the months ahead, I will continue to work on a number of key climate policies, including an ambitious Climate Accountability Act, and doing everything I can to ensure that Clean BC is fully implemented. I'll continue to push the government to prioritise the policies that will allow us to reach our 2030 greenhouse gas reduction target, and I will continue to work with my colleagues in the BC NDP to accomplish what was set out in our confidence and supply agreement. तो साउथ एशियन ओपीओइड रिस्पॉन्स वर्किंग ग्रुप ਵੱਲੋਂ ਇੱਕ ਮੀਟਿੰਗ ਦਾ ਆਯੋਜਨ ਸਿਵਿਕ ਹੋਟਲ ਸਰੀ ਵਿੱਚ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ ਸਾਊਥ ਏਸ਼ੀਅਨ ਕਮਿਊਨਿਟੀ ਵਿੱਚ ਓਪੀਓਇਡ ਕ੍ਰਾਈਸਿਸ ਨਾਲ ਨਜਿੱਠਣ ਲਈ ਸਿਟੀ ਆਫ ਸਰੀ ਫਰੇਜ਼ਰ ਹੈਲਥ ਅਤੇ ਵੱਖ-ਵੱਖ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ। ਇਸ ਮੀਟਿੰਗ ਵਿੱਚ ਉਹਨਾਂ ਦਾ ਮੁੱਖ ਮੰਤਵ ਓਪੀਓਇਡ ਕ੍ਰਾਈਸਿਸ ਨਾਲ ਲੜ ਰਹੇ ਪਰਿਵਾਰਾਂ ਦੀ ਮਦਦ ਕਰਨਾ ਅਤੇ ਇਸ ਨੂੰ ਕਿਵੇਂ ਘਟਾਇਆ ਜਾ ਸਕਦਾ ਹੈ ਜਾਂ ਇਸ ਦਾ ਹੱਲ ਲੱਭਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਕਿ ਉਹ ਪਰਿਵਾਰਾਂ ਨਾਲ ਗੱਲਬਾਤ ਕਰਕੇ ਇਸ ਤੋਂ ਬਚਣ ਦਾ ਢੰਗ ਲੱਭ ਸਕਣ। ਅਤੇ ਮੌਜੂਦ ਮੈਂਬਰਾਂ ਨੂੰ ਅਲੱਗ-ਅਲੱਗ ਟੀਮਾਂ ਵਿੱਚ ਵੀ ਵੰਡਿਆ ਗਿਆ ਅਤੇ ਅਲੱਗ-ਅਲੱਗ ਕਾਰਨਾਂ ਬਾਰੇ ਜਾਣਨ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਕੁਝ ਕੁ ਨੁਮਾਇੰਦਿਆਂ ਨੂੰ ਛੱਡ ਕੇ ਬਹੁਤ ਘੱਟ ਲੋਕ ਇਸ ਮੀਟਿੰਗ ਵਿੱਚ ਪਹੁੰਚੇ ਹੋਏ ਸਨ। ਇਸ ਟੀਮ ਦੇ ਆਰਗੇਨਾਈਜ਼ਰ ਫਰੇਜ਼ਰ ਹੈਲਥ ਅਤੇ ਹੋਰ ਮੀਟਿੰਗ ਵਿੱਚ ਮੌਜੂਦ ਸ਼ਖਸੀਅਤਾਂ ਦੇ ਨਾਲ ਗੱਲਬਾਤ ਕੀਤੀ ਗਈ, ਜਿਨ੍ਹਾਂ ਨੇ ਆਖਿਆ ਕਿ ਕਮਿਊਨਿਟੀ ਨੂੰ ਇਕਜੁੱਟ ਹੋ ਕੇ ਅਜਿਹੀਆਂ ਮੀਟਿੰਗਾਂ ਅਤੇ ਓਪੀਓਇਡ ਕ੍ਰਾਈਸਿਸ ਦੇ ਨਾਲ ਲੜਨ ਦੀ ਲੋੜ ਹੈ। The meeting here is today to understand where we've come in the opiate crisis in terms of the South Asian population. We want to gather community together to say what are some solutions? How can we reduce isolation, deaths at the end of the day, and overdose incidents for people? And how can we move our response forward and with community input? What's the aim of these kind of meetings? So really it's to increase community engagement and to share knowledge. We know that the primary driver of the opioid crisis response is fentanyl into the market. However, we also know that other drivers are things like shame, stigma, isolation. And so we really wanted to work with our community partners as well as our Surrey Community Action team to really increase knowledge of services, to increase knowledge around harm reduction, to increase knowledge around treatment, and really to empower the community to lead this issue moving forward and to see how we can best support that as Fraser Health Authority. How often you have these kind of meetings? So we meet once a month as the Surrey Community Action Team and to dialogue, create a response. But this is our first meeting in terms of our South Asian community. So members of the media are here today, members of Provincial Centre for Substance Use, everybody who has a stake, and local organizations, a stake in supporting our community and ensuring this problem doesn't get worse.
What kind of conclusions you get every time? Well, we're hoping to have some actions that come out of this meeting. And so, like I said, we're really hoping to engage with our community partners to see what are their areas of specialization. So, for example, can we work with our media partners to get some of this messaging across in terms of access to harm reduction services or treatment or recovery? I think other actions are, can we engage local temples, gurdwaras, mosques to take forward some of this information? Can we work with our partners in the hall and administer take-home naloxone trainings for certain people? How can we encourage the youth and work more towards the prevention side of the crisis as well? What will be your message to the community to holding this kind of meetings? Yeah, it's to continue the dialogue. This is a topic, take it from in the shadows to the surface. There is support available, there's outlets, and to take those necessary steps to prevent more deaths. South Asian Opioid Response Working Group, City of Surrey, Fraser Health ਇਹਨਾਂ ਸਾਰਿਆਂ ਨੇ ਮਿਲ ਕੇ ਅੱਜ ਇੱਕ ਮੀਟਿੰਗ ਦਾ ਆਯੋਜਨ ਕੀਤਾ। ਇਸ ਮੀਟਿੰਗ ਦੇ ਵਿੱਚ ਓਪੀਓਇਡ ਦੇ ਜੋ ਕ੍ਰਾਈਸਿਸ ਵੱਧ ਰਹੇ ਨੇ, ਮੌਤਾਂ ਵੱਧ ਰਹੀਆਂ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ, ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦੇ ਸਲਾਹ ਤੇ ਮਸ਼ਵਰਾ ਲਿਆ ਗਿਆ ਕਿ ਇਹਨਾਂ ਨੂੰ ਕਿੱਦਾਂ ਰੋਕਿਆ ਜਾਵੇ, ਕਿੱਦਾਂ ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿੱਚ ਅਵੇਅਰਨੈਸ ਫੈਲਾਈ ਜਾਵੇ। ਸੋ ਇਹਨਾਂ ਦੇ ਕਨਕਲੂਜਨ ਕੀ ਆਉਂਦੇ ਨੇ, ਅੱਗੇ ਇਹ ਕੀ ਐਕਸ਼ਨ ਲੈਂਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਹੁਣ ਲੋੜ ਹੈ ਓਪੀਓਇਡ ਕ੍ਰਾਈਸਿਸ ਨੂੰ ਰੋਕਣ ਦੀ, ਤਾਂ ਕਿ ਜੋ ਮੌਤਾਂ ਨੇ ਉਹਨਾਂ ਦੀ ਦਰ ਘਟਾਈ ਜਾ ਸਕੇ। ਦਿਸ ਇਜ਼ ਅਰਸ਼ਦੀਪ ਰਿਪੋਰਟਿੰਗ ਫॉर ਸਾਂਝਾ ਟੀਵੀ, ਕੈਮਰਾਮੈਨ ਜਸਕਰਨ ਮਾਨ ਦੇ ਨਾਲ। ਹੈਲੋ BC ਦੇ ਇਸ ਸੈਗਮੈਂਟ ਵਿੱਚ ਰੁਕਦੇ ਹਾਂ ਕਮਰਸ਼ੀਅਲ ਬ੍ਰੇਕ ਦੇ ਲਈ, ਤੁਸੀਂ ਬਣ ਰਹੋ ਸਾਡੇ ਨਾਲ। ਬ੍ਰੇਕ ਤੋਂ ਬਾਅਦ ਹੈਲੋ BC ਦੇ ਸੈਗਮੈਂਟ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ ਤੇ ਹੁਣ ਰੁਕ ਕਰਦੇ ਹਾਂ ਅਗਲੀ ਖਬਰ ਵੱਲ। ਉਧਰ BC ਦਾ ਇੱਕ ਸਮੂਹ ਮੂਲ ਵਾਸੀ ਲੋਕਾਂ ਨੇ ਕੋਲੇ ਨਾਲ ਚੱਲਣ ਵਾਲੇ ਬਾਜ਼ਾਰਾਂ ਵਿੱਚ ਕੁਦਰਤੀ ਗੈਸ ਪਹੁੰਚਾਉਣ ਲਈ ਇੱਕ ਸੰਘ ਸ਼ੁਰੂ ਕੀਤਾ ਹੈ। ਲਕਸ਼ ਕਵਾਲਾਮਾ ਬੈਂਡ ਅਤੇ ਮੈਤਲਾ ਕੈਥਲਾ ਫਸਟ ਨੇਸ਼ਨ ਦੇ ਨੇਤਾਵਾਂ ਦੁਆਰਾ ਹਸਤਾਖਰ ਕੀਤੇ ਗਏ ਇੱਕ ਸਮਝੌਤੇ ਤੇ ਹਿੱਸਾ ਅਤੇ ਨਿਸਕਾ ਰਾਸ਼ਟਰ ਦੇ ਪਾਈਪਲਾਈਨਸ ਅਤੇ ਟਰਮੀਨਲਸ ਸਮੇਤ ਨਵੇਂ ਐਨਰਜੀ ਸਪਲਾਈ ਬੁਨਿਆਦੀ ਇਨਫਰਾਸਟ੍ਰਕਚਰ ਦੇ ਪ੍ਰਬੰਧਨ, ਨਿਰਮਾਣ ਅਤੇ ਮਿਲਕੀਅਤ ਲਈ ਇੱਕ ਸਹਿਯੋਗ ਦਾ ਵਰਣਨ ਕੀਤਾ ਗਿਆ। ਇਸ ਨੂੰ ਵੈਨਕੂਵਰ ਵਿੱਚ ਵਰਲਡ ਇੰਡੀਜੀਨਸ ਬਿਜ਼ਨਸ ਫੋਰਮ ਵਿਖੇ ਅਧਿਕਾਰਿਕ ਤੌਰ ਤੇ ਐਲਾਨਿਆ ਗਿਆ। ਉੱਤਰ ਪੱਛਮੀ ਤੱਟ ਫਸਟ ਨੇਸ਼ਨ ਦੀ ਸਹਿਯੋਗੀ ਜਲਵਾਯੂ ਪਹਿਲ ਇੱਕ ਜਲਵਾਯੂ ਨੀਤੀ ਜਿਸ ਦਾ ਉਦੇਸ਼ ਵਿਸ਼ਵ ਦੇ ਜਲਵਾਯੂ ਪਰਿਵਰਤਨ ਦੇ ਵੱਧ ਤੋਂ ਵੱਧ ਪ੍ਰਭਾਵ ਨੂੰ ਕੋਲੇ ਨਾਲ ਚੱਲਣ ਵਾਲੇ ਬਿਜਲੀ ਉਤਪਾਦਾਂ ਨੂੰ ਵਿਸ਼ਵ ਦੇ ਸਭ ਤੋਂ ਵੱਧ ਪ੍ਰਦੂਸ਼ਿਤ ਕਰਨ ਵਾਲੇ ਅਧਿਕਾਰ ਖੇਤਰ ਵਿੱਚ ਬਦਲ ਕੇ ਕੀਤਾ ਜਾ ਰਿਹਾ ਹੈ। ਪਹਿਲੇ ਰਾਸ਼ਟਰ ਮਲਕੀਅਤ ਕਾਰੋਬਾਰਾਂ ਦੇ ਨਤੀਜੇ ਵਜੋਂ BC ਗੈਸ ਤੋਂ ਗੈਸ ਉਤਪਾਦਾਂ ਦੀ ਸਪੁਰਦਗੀ ਕੀਤੀ ਜਾਵੇਗੀ, ਜਿਸ ਦਾ ਦੁਨੀਆ ਵਿੱਚ ਕਿਸੇ ਵੀ ਉਤਪਾਦਨ ਦਾ ਸਭ ਤੋਂ ਘੱਟ ਕਾਰਬਨ ਪੈਟਰਨ ਹੈ। ਉਦਯੋਗਿਕ ਪ੍ਰਕਿਰਿਆਵਾਂ, ਨਵਿਆਉਣਯੋਗ ਸਰੋਤਾਂ ਤੋਂ ਬਿਜਲੀਆਂ ਚਲਾਉਣੀਆਂ ਅਤੇ ਇਹ ਉਮੀਦ ਕਰਦੇ ਹਨ ਕਿ ਨਿਕਾਸ ਘਟਾਉਣ ਦਾ ਸਿਹਰਾ ਕੈਨੇਡਾ ਨੂੰ ਹੀ ਮਿਲੇਗਾ, ਜਦੋਂ BC ਪੈਰਿਸ ਸਮਝੌਤੇ ਦੇ ਆਰਟੀਕਲ 6 ਦੇ ਤਹਿਤ ਉੱਚ ਕਾਰਬਨ ਵਿਕਲਪਾਂ ਦੀ ਥਾਂ ਕੁਦਰਤੀ ਗੈਸ ਵਰਤੇਗਾ। First Nations on the North Coast is collaborating to help define greenhouse gases, which is a global problem. It's not a problem that just we can fix alone in BC or Canada. And understanding that, working together, and as First Nations leaders, we have to take an active role in doing that. And that's what we're doing here today. It's a celebration to sign an MOU where we'll work together and work with the necessary parties, whether that be government or industry, to help have the cleanest, greenest projects in BC. If it's possible for an LNG project to go forward that enables Canada and British Columbia to exceed our targets for reduction through ITMOs and enable these leaders to alleviate poverty in their communities, why wouldn't we do that? And
this initiative is intended to initiate a dialogue amongst everybody, including the critics, to determine whether that's possible, and if it is, what we have to do to make it happen. With the announcement of LNG Canada made last October, with the largest private sector investment decision in Canadian history happening in Haisla territory, we can see the changes and the benefits of our people. As First Nations leaders, it's our responsibility for not only protecting our environment in terms of our experience within this province and the economies that have happened and drastically impacted our territories negatively, but it's also our responsibility for the social aspect of our people. Provide opportunity, provide solutions. I've personally experienced poverty growing up. I've seen suicides in our communities. I have personally been affected by all of these negative impacts. We don't only have the responsibility of protecting our own environments within our traditional lands. Our territories aren't in a bubble and aren't protected from what happens in China or Japan. We need to have real solutions for the global impacts of GHGs. And that's what we as leaders are working together to provide, so that what we live off of and what has sustained us since time immemorial in our traditional territories has a chance at survival. We need to work together to develop policies, and we will work together to develop policies with government that will create a framework of how we can begin building our economies based on the policies around climate change. And I think it's important that we keep our people in mind, the very people that we represent. ਤੇ ਵੈਨਕੂਵਰ ਪੁਲਿਸ ਵਿਭਾਗ ਨੇ ਕੈਂਡੀ ਐਂਡ ਫੀਲਡ ਮੈਮੋਰੀਅਲ ਫਾਊਂਡੇਸ਼ਨ ਲਈ 2020 ਦੇ ਪੁਲਿਸ ਡੌਗ ਕੈਲੰਡਰ ਨੂੰ ਅਧਿਕਾਰਿਕ ਤੌਰ ਤੇ ਜਾਰੀ ਕਰ ਦਿੱਤਾ, ਜੋ BC ਕੈਂਸਰ ਫਾਊਂਡੇਸ਼ਨ ਅਤੇ ਹੋਰ ਚੈਰਿਟੀਜ਼ ਦੁਆਰਾ ਬ੍ਰੈਸਟ ਕੈਂਸਰ ਦੀ ਖੋਜ ਲਈ ਪੈਸੇ ਇਕੱਠੇ ਕਰਦਾ। 2020 ਵੈਨਕੂਵਰ ਪੁਲਿਸ ਦਾ ਡੌਗ ਕੈਲੰਡਰ ਹੁਣ ਵਿਕਣ ਲਈ ਵੀ ਤਿਆਰ ਹੈ, ਜਿਸ ਵਿੱਚ VPD ਕਾਇਨਨ ਯੂਨਿਟ ਦੇ ਮੈਂਬਰ ਅਤੇ ਉਹਨਾਂ ਦੇ 4 ਪੈਰ ਵਾਲੇ ਭਾਈਵਾਲ ਜੋ ਉਹਨਾਂ ਦੇ ਵਧੀਆ ਪੋਜ਼ ਵਿੱਚ ਹਨ, ਕਿਉਂਕਿ ਉਹ ਸ਼ਹਿਰ ਨੂੰ ਸੁਰੱਖਿਅਤ ਰੱਖਣ ਦਾ ਕੰਮ ਕਰਦੇ ਹਨ। ਕੈਂਡੀ ਐਂਡ ਫੀਲਡ ਮੈਮੋਰੀਅਲ ਫਾਊਂਡੇਸ਼ਨ ਦੁਆਰਾ ਤਿਆਰ ਕੀਤਾ ਅਤੇ ਫੰਡ ਕੀਤਾ ਗਿਆ ਕੈਲੰਡਰ ਅਸਲ ਵਿੱਚ ਰਿਟਾਇਰਡ VPD ਸਾਰਜੈਂਟ ਮਾਈਕ ਐਨਫੀਲਡ ਦੁਆਰਾ ਬਣਾਇਆ ਗਿਆ ਸੀ। ਹਰ ਕੈਲੰਡਰ ਦੀ ਕੀਮਤ $15 ਹੈ। ਇਕੱਠਾ ਕੀਤਾ ਪੈਸਾ BC ਕੈਂਸਰ ਫਾਊਂਡੇਸ਼ਨ ਅਤੇ BC ਚਿਲਡਰਨ ਹਸਪਤਾਲ ਨੂੰ ਦਿੱਤਾ ਜਾਵੇਗਾ। 2010 ਤੋਂ ਕੈਲੰਡਰਾਂ ਦੀ ਵਿਕਰੀ ਨੇ ਦਾਨ ਲਈ $4,50,000 ਦਾ ਯੋਗਦਾਨ ਪਾਇਆ। We're here today to talk about the launch of the 2020 Vancouver Police K9 Unit Calendar. As in past years, you'll find photos of the VPD's canines and their handlers, and this year, a special tribute to a cherished member of the VPD family who lost her battle with cancer. Since its inception in 2010, the calendar program has raised approximately $450,000, with $175K raised last year alone. All of the proceeds are divided between the BC Children's Hospital Foundation and the BC Cancer Foundation. This year the decision was made to switch from sort of the on-duty look to a what our dogs might do off-duty, which is always an adventure. Some of the shots took place on dry land, others took place while scaling rock faces, and some were in mountain streams. This year it's the same as last year. We'll be selling the calendars at the Cambie Street headquarters, the Gravely Street headquarters, as well as 7 Tysol and Bosley locations throughout the Vancouver. We'll be selling at the community police offices throughout the city. There's a link on the foundation website and the Vancouver Police Dog Calendar Facebook page. Tomorrow is always a fun event. Between 7 a.m. and 10 a.m. we'll be at Granville in West Georgia with our dogs. You guys can come down, buy some calendars, meet our dogs, talk to us, get to know them. Executive Director Andrea Wright and her team have provided guidance and expertise into a realm we don't normally as patrol officers and dog handlers would work. We hope you enjoy this year's calendar, and we hope we sell out yet. ਇੱਕ ਅਹਿਮ ਘਟਨਾਕ੍ਰਮ ਦੇ ਤਹਿਤ 1985 ਤੋਂ ਬਾਅਦ ਪਹਿਲੀ ਵਾਰ ਵੈਨਕੂਵਰ ਦੀ ਖਾਲਸਾ ਦੀਵਾਨ ਸੁਸਾਇਟੀ ਦੇ ਪ੍ਰਬੰਧਾਂ ਅਧੀਨ ਚੱਲ ਰਹੀ ਰੌਸ ਸਟਰੀਟ ਗੁਰੂ ਘਰ ਦੀ ਕਾਰਜਕਾਰੀ ਸਰਬਸੰਮਤੀ ਨਾਲ ਚੁਣੀ ਗਈ ਹੈ।
ਨਵੀਂ ਕਾਰਜਕਾਰਨੀ ਵਿੱਚ ਮਲਕੀਤ ਸਿੰਘ ਧਾਮੀ ਨੂੰ ਮੁੜ ਪ੍ਰਧਾਨ ਚੁਣਿਆ ਗਿਆ, ਜਦੋਂ ਕਿ ਮੋਹਨ ਸਿੰਘ ਗੱਲ ਸੀਨੀਅਰ ਮੀਤ ਪ੍ਰਧਾਨ ਹੋਣਗੇ। ਗੁਰਦੁਆਰਾ ਸਾਹਿਬ ਦੇ ਜਨਰਲ ਸਕੱਤਰ ਜਰਨੈਲ ਸਿੰਘ ਨੇ ਦੱਸਿਆ ਕਿ ਰੌਸ ਸਟਰੀਟ ਗੁਰੂ ਘਰ ਵਿੱਚ ਸਰਬਸੰਮਤੀ ਨਾਲ ਹੋਈ ਚੋਣ ਇੱਕ ਇਤਿਹਾਸਿਕ ਪ੍ਰਾਪਤੀ ਹੈ ਅਤੇ ਦੁਨੀਆ ਭਰ ਵਿੱਚ ਵਸਦੇ ਸਿੱਖ ਇਸ ਘਟਨਾਕ੍ਰਮ ਤੋਂ ਬੇहद ਖੁਸ਼ ਹਨ। ਰਾਹਤ ਫਤਿਹ ਅਲੀ ਖਾਨ ਗਾਇਕੀ ਦੀ ਦੁਨੀਆ ਦਾ ਉਹ ਸਿਤਾਰਾ ਜਿਸ ਨੇ ਪੂਰੀ ਦੁਨੀਆ ਆਪਣੀ ਦੀਵਾਨੀ ਕੀਤੀ ਹੋਈ ਹੈ। ਲੋਕਾਂ ਵਿੱਚ ਆਪਣੀ ਆਵਾਜ਼ ਦਾ ਜਾਦੂ ਚਲਾਉਣ ਵਾਲੇ ਰਾਹਤ ਫਤਿਹ ਅਲੀ ਖਾਨ ਦਾ ਵੈਨਕੂਵਰ ਵਿਖੇ ਸ਼ੋਅ ਪੂਰੀ ਤਰ੍ਹਾਂ ਸਫਲ ਰਿਹਾ। ਸ਼ੋਅ ਦੌਰਾਨ ਲੋਕਾਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਰਾਹਤ ਫਤਿਹ ਅਲੀ ਖਾਨ ਨੇ ਇਸ ਸ਼ੋਅ ਨੂੰ ਇਤਿਹਾਸਿਕ ਕਰਾਰ ਦਿੱਤਾ। ਫਾਰ ਈਸਟ ਕੰਸਲਟੈਂਟ, ਪਲੈਨਟ ਰੈਕਰਡਸ ਅਤੇ ਸਰਬਜੀਤ ਸਰੋਆ ਦੁਆਰਾ ਉਸਤਾਦ ਰਾਹਤ ਫਤਿਹ ਅਲੀ ਖਾਨ ਲਾਈਵ ਇਨ ਕੰਸਰਟ ਅਨਪਲੱਗ ਬਾਲੀਵੁੱਡ ਕਾਲਜ 2019 ਕੁਈਨ ਐਲਿਜ਼ਾਬੈਥ ਥੀਏਟਰ ਵੈਨਕੂਵਰ ਵਿਖੇ ਕਰਵਾਇਆ ਗਿਆ ਸੀ। ਦਰਸ਼ਕਾਂ ਵਿੱਚ ਹਰ ਉਮਰ ਵਰਗ ਅਤੇ ਹਰ ਇੱਕ ਕਮਿਊਨਿਟੀ ਦੇ ਲੋਕ ਸ਼ਾਮਿਲ ਸਨ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਲਈ ਤੁਸੀਂ ਬਣੇ ਰਹੋ ਸਾਡੇ ਨਾਲ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।